ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਆਪਣੇ ਬਜ਼ੁਰਗ ਸੀ ਇਸ ਤਰ੍ਹਾਂ ਸਰੋਂ ਨੂੰ ਗਾਹ ਕੇ ਕੱਢਦੇ ਹੁੰਦੇ ਸੀ। ਹੁਣ ਵੀ ਬਹੁਤ ਕਿਸਾਨ ਇਸ ਤਰ੍ਹਾਂ ਕੱਢਦੇ ਹੋਣਗੇ। ਅਤੇ ਆਪਾਂ 4-5 ਦਿਨ ਹੋ ਗਏ ਸਰੋਂ ਵੱਢੀ ਨੂੰ। ਸਰੋਂ ਨੂੰ ਧੁੱਪ ਲਵਾਉਣ ਤੋਂ ਬਾਅਦ, ਹਵਾ ਲਵਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਕੱਲਾ ਥੱਬਾ ਕਰਕੇ ਵਿਛਾ ਦਿੱਤਾ ਇਹਨੂੰ ਟਰੈਕਟਰ ਦੇ ਨਾਲ ਲਤੜ ਕੇ ਆਪਾਂ ਸਰੋਂ ਕੱਢ ਰਹੇ ਹਾਂ। ਅਤੇ ਜਿਹੜੀਆਂ ਇਹਦੀਆਂ ਫਲੀਆਂ ਹੋਣਗੀਆਂ ਉਹ ਇਸ ਤਰ੍ਹਾਂ ਖਾਲੀ ਹੋ ਜਾਂਦੀਆਂ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਝਾੜ ਕੇ ਇਹਦੀ ਇੱਕ ਸਾਈਡ ਮੰਡਲੀ ਲਾ ਦੇਵਾਂਗੇ ਅਤੇ ਜਿਹੜੇ ਥੱਲੇ ਦਾਣੇ ਹੋਣਗੇ ਉਹ ਝਾਰਨੇ ਦੇ ਨਾਲ ਹਿਲਾ ਕੇ ਆਪਾਂ ਦਾਣੇ ਅੱਡ ਕੱਢ ਲੈਣੇ ਅਤੇ ਜਿਹੜਾ ਫੂਸ ਜਿਹਾ ਹੋਵੇਗਾ ਉਹ ਅਲੱਗ ਹੋ ਜਾਊਗਾ। ਅਤੇ ਪਹਿਲਾਂ ਬਜ਼ੁਰਗ ਆਪਣੇ ਇਹੀ ਤਰੀਕਾ ਵਰਤਦੇ ਹੁੰਦੇ ਸੀ ਸਰੋਂ ਨੂੰ ਗਾਹ ਕੇ ਕੱਢਣਾ, ਅਤੇ ਅੱਜ ਆਪਾਂ ਉਹੀ ਤਰੀਕਾ ਵਰਤਿਆ ਜੀ।